Hello guys, welcome back to my channel. I miss you guys. I was away for almost more than 2 years because of the COVID. I didn't make any video, and finally I'm back. And today I bring gajar da khatta mitha paustik achar. ओदे तो पहला मैं तुहानू एक नवे गैस्ट ना इंट्रोड्यूस करवाना चाहनी आ। मेरे मॉम आ इंडिया तो आए आ, ते ये साडे नाल अज इस रेसिपी नू शेयर करनगे ते ये दसणगे गाजर दा खट्टा मिठा ते पौष्टिक अचार किदां बणाईदा। उस तो पहला मैं तुहानू इनग्रीडियंट्स एक बार दस देना चाहनी आ। असी 1 किलो गाजरां लै लईआं आ, इहनां नू असी ओवरनाइट 2 कप सिरके दे विच भिगो के रख लिया सीगा। 1 छोटा कप असी ब्राउन शुगर लै ली आ। तुसी इहदी जगह कोई भी शुगर लै सकदे आ, गुड़ भी लै सकदे, शक्कर भी लै सकदे आ। 1 टेबलस्पून असी फूड कलरिंग लै लिया आ। तुसी फूड कलरिंग यूज़ भी कर सकदे जां नहीं भी कर सकदे, तुहाडी रिक्वायरमेंट ते आ। 2 टेबलस्पून असी जिंजर एंड जिंजर अदरक लसन की पेस्ट लै ली है, ते 1 छोटा कप सरका, ते 1/2 कप असी लिया आ सोया सॉस का। उस तो बिना मसालिया दे विच असी 1 टेबलस्पून गर्म मसाला, 1 टेबलस्पून लाल पीसी मिर्च, 1/2 टीस्पून असी कलौंजी, 1/2 टीस्पून असी आह मेथे दे दाने छोटे, ते आल स्पाइस 1 छोटा टीस्पून, ते जीरा लै लिया असी 1 टेबलस्पून, 2 छोटियां सिनेमन स्टिक, 1 9 स्टार, 5-6 छोटियां इलायचियां, 5 तो 10 लौंग। आ साडे इनग्रीडियंट्स असी रख ले आ, ते हुण असी अचार बनाउणा शुरू कर दे। चलो मैं करो शुरू। सब तो पहला, हाँ जी, सब तो पहला आपां की करना है, कढ़ाई गर्म करके उहदे विच सिरका पावांगे। सिरका पा दिता, उस तो बाद इहदे विच असी 1-1 करके सारे मसाले जिहड़े आ इहदे विच पा देणे। ओके, सारे मसाले सिरके दे विच पा देणे, इन्हां नूं पकाउणा शुरू कर देना। ओके, इन्हां नूं असी धीमी आंच ते हौली हौली पकाउणा शुरू कर देना है। ये साडे मसाले जिहड़े आ ये बहुत जल्दी पक जाने आ। ये अचार बनाउण दा सब तों सौखा ते सब तों एकदम ਆਪਾਂ ਬਣਾ ਸਕਦੇ ਆ ਇਹਨੂੰ ਅਚਾਰ ਨੂੰ। ਇਹ ਕੁਇਕ ਬਣਨ ਵਾਲੀ ਰੈਸਪੀ ਹੈ, ਇਹਦੇ ਵਿੱਚ ਤੁਸੀਂ ਛੇਤੀ ਛੇਤੀ ਤਿਆਰ ਅਚਾਰ ਕਰਨਾ, ਤੇ ਨਹੀਂ ਤੇ ਜੇ ਤੁਸੀਂ ਗਾਜਰ ਦਾ ਅਚਾਰ ਤਿਆਰ ਕਰਨਾ ਹੋਵੇ ਤੁਹਾਨੂੰ ਕਾਫੀ ਲੰਬਾ ਪ੍ਰੋਸੀਜਰ ਹੁੰਦਾ, ਕਾਫੀ ਟਾਈਮ ਲੱਗ ਜਾਂਦਾ ਆ। ਇਹ ਰੈਸਪੀ ਜਿਹੜੀ ਆ ਕੁਇਕ ਆ, ਉਸ ਤੋਂ ਬਿਨਾਂ ਇਹ ਆ ਕਿ ਇਹਦੇ ਵਿੱਚ ਤੇਲ ਦੀ ਮਾਤਰਾ ਅਸੀਂ ਬਹੁਤ ਘੱਟ ਕੀਤੀ ਆ, ਇਹ ਖਾਣਾ ਵੀ ਪੌਸ਼ਟਿਕ ਆ, ਤੇ ਇਹਨੂੰ ਤੁਸੀਂ ਅਚਾਰ ਦੀ ਬਜਾਏ ਤੁਸੀਂ ਸਬਜ਼ੀ ਵਾਂਗੂ ਵੀ ਖਾ ਸਕਦੇ ਆ। ਯੈਸ, ਹੁਣ ਅਸੀਂ ਥੋੜ੍ਹੀ ਦੇਰ ਵੇਟ ਕਰਾਂਗੇ ਜਿੰਨੀ ਦੇਰ ਇਨਗਰੀਡੀਅੰਟਸ ਚੰਗੀ ਤਰ੍ਹਾਂ ਮਿਕਸ ਹੋ ਜਾਂਦੇ ਆ। ਓਕੇ, ਹੁਣ ਅਸੀਂ ਇਹਦੇ ਵਿੱਚ ਸ਼ੂਗਰ ਵੀ ਪਾ ਦਿੰਦੇ ਹਾਂ। ਯੈਸ, ਸ਼ੂਗਰ ਪਾ ਦਿੱਤੀ, ਥੋੜ੍ਹੀ ਵੇਟ ਕਰਾਂਗੇ ਚੰਗੀ ਤਰ੍ਹਾਂ ਇਹ ਵੀ ਮਿਕਸ ਹੋ ਜਾਵੇ। ਇਹਦੇ ਵਿੱਚ ਸ਼ੂਗਰ ਮਿਕਸ ਹੋ ਰਹੀ ਆ, सोया सॉस नूं भी थोड़ी देर मिक्स हो लैण दिंदे आ। थोड़ी देर ये सारे मसाले जिहड़े आ इन्हां नूं चंगी तरह आपां पकावांगे, ते जिहड़े आपां साबत मसाले पाए आ इन्हां दा फ्लेवर बहुत अच्छा लगता है अचार दे विच, इस करके साबत मसाले थोड़े थोड़े जरूर पाने चाहिए है, ते बाकी पीसे हुए मसाले जिहड़े आ उन्हां दा अपना स्वाद आ। इहदे नाल अचार बहुत वधिया बनता। हुण साडे कोल रह गया आ गार्लिक जिंजर पेस्ट ते फूड कलरिंग। फूड कलरिंग दे नाल अचार दा रंग बहुत सोहणा आउंदा आ, पर तुहाडी मर्जी आ, जे तुसीं ऐड करना चाहुंदे आ कर सकदे आ, जे तुसीं नहीं पाउणा चाहुंदे इह सब कुछ है। I can smell it. It's already too good. I can smell it. Yes.
ਹੁਣ ਅਸੀਂ ਇਹਦੇ ਵਿੱਚ ਮਿਕਸ ਕਰਾਂਗੇ ਗਾਰਲਿਕ ਜਿੰਜਰ ਪੇਸਟ ਹੁਣ ਅਸੀਂ ਇਹਦੇ ਵਿੱਚ ਮਿਕਸ ਕਰ ਰਹੇ ਹਾਂ ਯੈਸ ਜਿੰਜਰ ਗਾਰਲਿਕ ਗਾਰਲਿਕ ਜਿੰਜਰ ਪੇਸਟ ਪਾਉਣ ਨਾਲ ਤਾਂ ਸਮੈਲ ਹੋਰ ਵੀ ਬਹੁਤ ਜ਼ਿਆਦਾ ਵਧੀਆ ਹੋ ਗਈ ਆ ਆਈ ਕੈਂਟ ਵੇਟ ਟੂ ਟੇਸਟ ਇਟ ਆਈ ਰੀਅਲੀ ਵਾਂਟ ਟੂ ਟੇਸਟ ਇਟ ਸੋ ਫਾਸਟ ਜਿੱਦਾਂ ਜਿੱਦਾਂ ਮਸਾਲੇ ਹਲਕੀ ਹਲਕੀ ਅੱਗ 'ਤੇ ਪੱਕਦੇ ਪਏ ਉੱਦਾਂ ਉੱਦਾਂ ਉਹਨਾਂ ਦੀ ਖੁਸ਼ਬੂ ਬਾਹਰ ਆ ਰਹੀ ਆ ਅੱਜ ਅਸੀਂ ਡਿਸਾਈਡ ਕੀਤਾ ਹੈ ਕਿ ਅਸੀਂ ਵੀਡੀਓ ਨਾ ਬਾਹਰ ਬਣਾਉਣੀ ਆ ਬੈਕਯਾਰਡ ਦੇ ਵਿੱਚ ਕਿਉਂਕਿ ਅੱਜ ਮੌਸਮ ਬਹੁਤ ਵਧੀਆ ਉੱਦਾਂ ਤਾਂ ਵੈਸੇ ਸਰਦੀਆਂ ਦੇ ਦਿਨ ਆ ਅੱਜ ਜਨਵਰੀ ਦਾ ਮਹੀਨਾ ਆ ਪਰ ਜਨਵਰੀ 'ਚ ਮੋਸਟਲੀ ਇੰਨੀ ਠੰਡ ਹੁੰਦੀ ਹੈ ਕਿ ਤੁਸੀਂ ਬਾਹਰ ਖੜ੍ਹੇ ਨਹੀਂ ਹੋ ਸਕਦੇ ਪਰ ਟੂਡੇ ਵੈਦਰ ਵਾਜ਼ ਰੀਅਲੀ ਗੁੱਡ ਸੋ ਵੀ ਡਿਸਾਈਡਡ ਟੂ ਮੇਕ ਦੀ ਵੀਡੀਓ ਆਊਟਸਾਈਡ ਐਂਡ ਸਟਿਲ ਇਸ ਗੈਟਿੰਗ ਲਿਟਲ ਕੋਲਡ ਐਂਡ ਇਟਸ ਵਿੰਡੀ ਆਊਟਸਾਈਡ ਬਟ ਇਸ ਰੀਅਲੀ ਗੁੱਡ ਸੋ ਤੁਸੀਂ ਫੂਡ ਕਲਰਿੰਗ ਪਾ ਸਕਦੇ ਹਾਂ ਅਸੀਂ ਥੋੜ੍ਹੀ ਜਿਹੀ ਪਾਉਣਾ ਚਾਹੁੰਦੇ ਹਾਂ ਕਿਉਂਕਿ ਇਹਦੇ ਨਾਲ ਅਚਾਰ ਦਾ ਰੰਗ ਜਿਹੜਾ ਹੈ ਬਹੁਤ ਵਧੀਆ ਨਿਕਲਦਾ ਆ ਬਟ ਇਟਸ ਅਪ ਟੂ ਯੂ ਹਾਂਜੀ ਖਾਣਾ ਜਿਹੜਾ ਆ ਉਹ ਅੱਖਾਂ ਨੂੰ ਵੀ ਭਾਉਣਾ ਚਾਹੀਦਾ ਆ ਜੇ ਆਪਾਂ ਨੂੰ ਦੇਖਣ ਨੂੰ ਖਾਣਾ ਜਿਹੜਾ ਬਹੁਤ ਵਧੀਆ ਲੱਗੂਗਾ ਅਤੇ ਉਹ ਖਾਣ ਨੂੰ ਵੀ ਬਹੁਤ ਵਧੀਆ ਲੱਗਦਾ ਹੈ ਟੇਸਟ ਤਾਂ ਆਪਾਂ ਬਾਅਦ 'ਚ ਕਰਦੇ ਹਾਂ ਪਹਿਲਾਂ ਦੇਖਣ ਨੂੰ ਵਧੀਆ ਲੱਗਣਾ ਪਹਿਲਾਂ ਦੇਖਣ ਨੂੰ ਖਾਣਾ ਜਿਹੜਾ ਉਹ ਬਹੁਤ ਵਧੀਆ ਲੱਗਣਾ ਚਾਹੀਦਾ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਉਣਾ ਆ ਆਇਲ ਆਇਲ ਪਾਉਣਾ ਸਿਰਫ ਦੋ ਟੇਬਲ ਸਪੂਨ ਦੋ ਚਮਚ ਦੋ ਵੱਡੇ ਚਮਚ ਆਇਲ ਅਸੀਂ ਘੱਟ ਇਸ ਕਰਕੇ ਪਾਇਆ ਕਿਉਂਕਿ ਅਸੀਂ ਸਾਰਿਆਂ ਦੀ ਹੈਲਥ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਚੀਜ਼ ਪੌਸ਼ਟਿਕ ਹੋਵੇ ਅਤੇ ਇੱਦਾਂ ਨਹੀਂ ਕਿ ਤੇਲ ਇੰਨਾ ਜ਼ਿਆਦਾ ਹੈ ਕਿ ਤੁਸੀਂ ਖਾਣ ਲੱਗੇ ਅਵੋਇਡ ਕਰੋ ਨਹੀਂ ਇੰਨੇ ਤੇਲ ਵਾਲਾ ਅਸੀਂ ਅਚਾਰ ਨਹੀਂ ਖਾਣਾ ਜੇ ਤੁਸੀਂ ਤੇਲ ਥੋੜ੍ਹਾ ਪਾਇਆ ਤਾਂ ਤੁਸੀਂ ਉਹਨੂੰ ਖੁਸ਼ੀ ਖੁਸ਼ੀ ਜ਼ਿਆਦਾ ਵੀ ਖਾ ਸਕਦੇ ਹਾਂ ਅਚਾਰ ਨੂੰ ਆਮ ਤੌਰ 'ਤੇ ਲੋਕ ਇਸੇ ਕਰਕੇ ਅਵੋਇਡ ਕਰਦੇ ਆ ਉਹਦੇ ਵਿੱਚ ਬਹੁਤ ਜ਼ਿਆਦਾ ਤੇਲ ਹੁੰਦਾ ਆ ਅਤੇ ਤੇਲ ਜਿਹੜਾ ਜ਼ਿਆਦਾ ਖਾਣਾ ਉਹ ਸਿਹਤ ਲਈ ਵਧੀਆ ਨਹੀਂ ਹੁੰਦਾ ਇਸ ਕਰਕੇ ਅਸੀਂ ਤੇਲ ਜਿਹੜਾ ਬਿਲਕੁਲ ਅਵੋਇਡ ਕਰਦੇ ਹਾਂ ਬਿਲਕੁਲ ਥੋੜ੍ਹਾ ਜਿਹਾ ਤੇਲ ਪਾਇਆ ਆ ਇਹਨੂੰ ਹਰ ਇੱਕ ਇਨਸਾਨ ਖਾ ਸਕਦਾ ਆ ਅਤੇ ਇਹ ਸਿਹਤ ਲਈ ਬਹੁਤ ਵਧੀਆ ਅਤੇ ਅਸੀਂ ਮੂੰਗਫਲੀ ਦੇ ਤੇਲ ਦੀ ਵਰਤੋਂ ਕੀਤੀ ਹੈ ਤੁਸੀਂ ਕੋਈ ਵੀ ਤੇਲ ਪਾ ਸਕਦੇ ਹੋ ਓਲਿਵ ਓਇਲ ਔਰ ਐਨੀ ਓਇਲ ਯੂ ਕੈਨ ਯੂਜ਼ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਅਚਾਰ ਇਸ ਤਰ੍ਹਾਂ ਦਾ ਆ ਇਹਨੂੰ ਤੁਸੀਂ ਕਾਫੀ ਲੰਬੇ ਸਮੇਂ ਤੱਕ ਰੱਖ ਸਕਦੇ ਹੈ ਅਚਾਰ ਦੀ ਰਿਹਾਇਸ਼ ਬਹੁਤ ਜ਼ਿਆਦਾ ਹੈ ਛੇਤੀ ਖਰਾਬ ਨਹੀਂ ਹੁੰਦਾ ਬਿਲਕੁਲ ਸਾਲੋ ਸਾਲ ਅਚਾਰ ਚੱਲੂਗਾ ਕਿਉਂਕਿ ਅਸੀਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਣੀ ਬਿਲਕੁਲ ਸੁਕਾ ਲਿਆ ਕਿਉਂਕਿ ਜੇ ਤੁਹਾਡਾ ਜਿਹੜੀਆਂ ਗਾਜਰਾਂ ਗਿੱਲੀਆਂ ਹੋਣ ਜਾਂ ਉਹਨਾਂ ਵਿੱਚ ਪਾਣੀ ਹੋਵੇ ਤਾਂ ਫਿਰ ਉਹ ਅਚਾਰ ਜਿਹੜਾ ਰਿਹਾਇਸ਼ੀ ਨਹੀਂ ਰਹਿੰਦਾ ਉਹ ਖਰਾਬ ਹੋ ਜਾਂਦਾ ਪਰ ਅਸੀਂ ਉਹਨੂੰ ਪਾਣੀ ਬਿਲਕੁਲ ਖਤਮ ਕਰ ਲਿਆ ਗਾਜਰਾਂ ਨੂੰ ਅਸੀਂ ਗਾਜਰਾਂ ਨੂੰ ਪੂਰੀ ਰਾਤ ਦੋ ਕੱਪ ਸਿਰਕਾ ਪਾ ਕੇ ਇੱਕ ਕਿਲੋ ਗਾਜਰਾਂ ਆ ਦੋ ਕੱਪ ਸਿਰਕਾ ਪਾ ਕੇ ਉਹਦੇ ਵਿੱਚ ਓਵਰ ਨਾਈਟ ਇਹਨਾਂ ਨੂੰ ਡੁਬੋ ਕੇ ਰੱਖਿਆ ਅਤੇ ਬਾਅਦ 'ਚ ਇਹਨਾਂ ਨੂੰ ਕੱਢ ਕੇ ਇੱਕ ਕੱਪ ਸਿਰਕਾ ਜਿਹੜਾ ਆ ਉਹ ਆਪਾਂ ਅਚਾਰ ਲਈ ਯੂਜ਼ ਕੀਤਾ ਇਨਗਰੀਡੀਐਂਟਸ ਦਾ ਰੰਗ ਕਾਫੀ ਸੋਹਣਾ ਹੋ ਗਿਆ ਹੈ ਅਤੇ ਸਮੈਲ ਵੀ ਬਹੁਤ ਵਧੀਆ ਆ ਰਹੀ ਹੈ ਹੌਲੀ ਹੌਲੀ ਇਹ ਮਿਸ਼ਰਨ ਜਿਹੜਾ ਗਾੜਾ ਹੋ ਰਿਹਾ ਆ ਅਤੇ ਆਪਾਂ ਸੁਮਨੀ ਇਹਦੇ ਵਿੱਚ ਗਾਜਰਾਂ ਪਾਉਣ ਵਾਲੇ ਹਾਂ ਅਤੇ ਅਚਾਰ ਆਪਣਾ ਬਸ ਰੈਡੀ ਰੈਡੀ ਟੂ ਈਟ ਰੈਡੀ ਟੂ ਈਟ ਬਿਲਕੁਲ ਵਾਓ ਸਮੈਲ ਤਾਂ ਬਹੁਤ ਹੀ ਵਧੀਆ ਆ ਰਹੀ ਹੈ ਉੱਤੋਂ ਕਿਉਂਕਿ ਅਸੀਂ ਬਾਹਰ ਥੋੜ੍ਹੀ ਥੋੜ੍ਹੀ ਠੰਡ ਦੇ ਵਿੱਚ ਆ ਅਤੇ ਉਹ ਜਿਹੜਾ ਉੱਤੋਂ ਸਮੋਕ ਉੱਡ ਰਿਹਾ ਹੈ ਉਹ ਤਾਂ ਹੋਰ ਵੀ ਵਧੀਆ ਲੱਗ ਰਿਹਾ ਹੈ ਬਿਲਕੁਲ ਮਜ਼ਾ ਆ ਰਿਹਾ ਮਜ਼ਾ ਆ ਰਿਹਾ ਕੁਕਿੰਗ ਦਾ ਮਜ਼ਾ ਵੀ ਆ ਰਿਹਾ ਆ ਜਿਹੜੇ ਅਸੀਂ ਸਾਬਤ ਮਸਾਲੇ ਪਾਏ ਉਹਨਾਂ ਨਾਲ ਕਾਫੀ ਵਧੀਆ ਲੁੱਕ ਆ ਰਹੀ ਹੈ ਜਦੋਂ ਅਚਾਰ ਜਦੋਂ ਅਸੀਂ ਗਾਜਰਾਂ ਮਿਕਸ ਕਰ ਦੇਵਾਂਗੇ ਜਦੋਂ ਉਹਨਾਂ ਦੇ ਆਲੇ ਦੁਆਲੇ ਮਸਾਲਾ ਲੱਗਾ ਹੁੰਦਾ ਬਹੁਤ ਵਧੀਆ ਲੱਗਦਾ ਖਾਣ ਲਈ ਵੀ ਅਤੇ ਉੱਦਾਂ ਵੀ ਦੇਖਣ ਵਾਈਜ਼ ਵੀ ਉਹ ਬਹੁਤ ਸੋਹਣਾ ਲੱਗਦਾ ਹੈ ਅਤੇ ਖਾਣ ਲਈ ਵੀ ਬਹੁਤ ਵਧੀਆ ਲੱਗਦਾ ਹੈ ਆਈ ਥਿੰਕ ਸਾਡਾ ਜਿਹੜਾ ਮਿਸ਼ਰਨ ਇਹ ਗਾੜਾ ਹੋ ਰਿਹਾ ਬਸ ਮੇ ਵੀ ਇੱਕ ਦੋ ਮਿੰਟ ਹੋਰ ਆ ਅਸੀਂ ਇਹਦੇ ਵਿੱਚ ਹੁਣ ਗਾਜਰਾਂ ਐਡ ਕਰਨ ਹੀ ਵਾਲੇ ਹਾਂ ਤੁਹਾਨੂੰ ਕੀ ਲੱਗਦਾ ਕਰ ਦੇਣੀਆਂ ਚਾਹੀਦੀਆਂ ਬਿਲਕੁਲ ਆਈ ਥਿੰਕ ਵੀ ਆਰ ਰੈਡੀ ਟੂ ਐਡ ਦੀ ਕੈਰਟਸ ਯੈਸ ਓਕੇ ਗਾਜਰਾਂ ਵਾਓ ਇਟ ਸਮੈਲਸ ਗੁੱਡ ਐਂਡ ਇਟ ਲੁੱਕਸ ਗੁੱਡ
ਗਾਜਰਾਂ ਨੂੰ ਬਿਲਕੁਲ ਹੌਲੀ ਹੌਲੀ ਹਿਲਾਉਣਾ ਹੈ। ਧਿਆਨ ਦੇ ਨਾਲ ਕੁਕਿੰਗ ਕਰਦੇ ਸਮੇਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ ਤਾਂ ਕਿ ਸਾਡੇ 'ਤੇ ਕੋਈ ਗਰਮ ਮਸਾਲੇ ਜਿਹੜੇ ਆ ਇਹਨਾਂ ਦਾ ਛਿੱਟਾਂ ਦਾ ਪੈ ਜਾਵੇ। ਇਸ ਕਰਕੇ ਅਸੀਂ ਇਹਨਾਂ ਨੂੰ ਹੁਣ ਥੋੜ੍ਹੀ ਦੇਰ ਲਈ ਫਿਰ ਪਕਾਵਾਂਗੇ ਗਾਜਰਾਂ ਪਾ ਕੇ। ਇਹ ਬਿਲਕੁਲ ਰੈਡੀ ਟੂ ਈਟ ਅਚਾਰ ਬਣਨਾ ਅਤੇ ਸਾਦਾ ਸਾਲ ਇਹਨੂੰ ਆਪਾਂ ਖਾ ਸਕਦੇ ਹਾਂ। ਇਹ ਬਿਲਕੁਲ ਖਰਾਬ ਨਹੀਂ ਹੁੰਦਾ ਕਿਉਂਕਿ ਇਹਦੇ ਵਿੱਚ ਪਾਣੀ ਤਾਂ ਬਿਲਕੁਲ ਨਹੀਂ ਰਹਿੰਦਾ। ਜਦੋਂ ਅਸੀਂ ਇਹਨਾਂ ਨੂੰ ਓਵਰਨਾਈਟ ਸਰਕੇ ਦੇ ਵਿੱਚ ਡੁਬੋ ਰੱਖਿਆ ਉਹਦੇ ਨਾਲ ਜਿਹੜੀਆਂ ਆ ਇਹ ਗਾਜਰਾਂ ਦਾ ਪਾਣੀ ਖਤਮ ਹੋ ਗਿਆ ਅਤੇ ਅਚਾਰ ਜਿਹੜਾ ਇਹ ਰਿਹਾਇਸ਼ੀ ਰਹੂਗਾ। ਹੁਣ ਤੁਸੀਂ ਭਾਵੇਂ ਇਹਨਾਂ ਨੂੰ ਸਾਲ ਤੱਕ ਪਈਆਂ ਰਹਿੰਦੇ ਕਿਉਂਕਿ ਵੈਸੇ ਤਾਂ ਅਚਾਰ ਇੰਨਾ ਸਵਾਦ ਬਣਦਾ ਕਿ ਸਾਲ ਤੱਕ ਰਹਿੰਦਾ ਨਹੀਂ ਹੈਗਾ। ਤੁਸੀਂ ਮੋਸਟਲੀ ਸਾਡੇ ਘਰ 'ਚ ਅਤੇ ਜਦੋਂ ਮੈਂ ਅਚਾਰ ਬਣਾਉਂਦੀ ਹਾਂ ਜਾਂ ਮੰਮੀ ਅਚਾਰ ਬਣਾਉਂਦੇ ਆ ਅਸੀਂ ਤਾਂ ਸਬਜ਼ੀ ਵਾਂਗੂ ਖਾ ਲਈਦਾ, ਇੰਨਾ ਸਵਾਦ ਬਣਦਾ ਆ। ਅਤੇ ਉੱਦਾਂ ਮੋਸਟਲੀ ਕਈ ਘਰਾਂ 'ਚ ਅਚਾਰ ਘੱਟ ਖਾਂਦੇ ਆ, ਉਹਨਾਂ ਨੇ ਜ਼ਿਆਦਾ ਟਾਈਮ ਨਹੀਂ ਰੱਖਣਾ ਹੁੰਦਾ, ਪਰ ਇਹ ਅਚਾਰ ਇੰਨਾ ਰਿਹਾਇਸ਼ੀ ਬਣਦਾ ਕਿ ਭਾਵੇਂ ਤੁਹਾਡਾ ਸਾਲ ਦੋ ਸਾਲ ਵੀ ਪਿਆ ਰਹੇ ਅਚਾਰ ਨੂੰ ਕੁਛ ਨਹੀਂ ਹੁੰਦਾ। ਕਈ ਵਾਰ ਕੀ ਆ ਅਚਾਰ ਤੁਸੀਂ ਗਿੱਲੀਆਂ ਗਾਜਰਾਂ ਦਾ ਪਾ ਲੈਂਦੇ ਹੋ, ਉਹਨਾਂ ਫਿਰ ਕੀ ਆ ਥੋੜ੍ਹੀ ਟਾਈਮ ਬਾਅਦ ਅਚਾਰ ਨੂੰ ਉੱਲੀ ਲੱਗ ਜਾਂਦੀ ਆ। ਪਰ ਜੇ ਤੁਸੀਂ ਇਸ ਤਰੀਕੇ ਨਾਲ ਅਚਾਰ ਪਾਉਂਗੇ ਇਹ ਕਦੇ ਵੀ ਖਰਾਬ ਨਹੀਂ ਹੁੰਦਾ। ਅਤੇ ਦੂਜਾ ਕਿਉਂਕਿ ਅਸੀਂ ਤੇਲ ਘੱਟ ਯੂਜ਼ ਕੀਤਾ, ਹੈਲਦੀ ਆ, ਹਰ ਕੋਈ ਖਾ ਸਕਦਾ ਆ, ਸਾਰਿਆਂ ਦੀ ਹੈਲਥ ਨੂੰ ਧਿਆਨ 'ਚ ਰੱਖ ਕੇ ਬਣਾਇਆ ਗਿਆ ਆ ਅਤੇ ਆਈ ਥਿੰਕ ਐਵਰੀਬਡੀ ਵਿਲ ਲਵ ਇਟ। ਵੀ ਕੈਨ ਵੇਟ ਲਿਟਲ ਮੋਰ ਅੰਟਿਲ ਦੀ ਕੈਰਟਸ ਆਰ ਲਿਟਲ ਕੁਕਡ ਐਂਡ ਸੋਕਡ ਇਨ ਦੀ ਇਟਸ ਅ ਵਿੰਡੀ ਡੇ, ਇਸ ਕਰਕੇ ਟਾਈਮ ਬਹੁਤ ਜ਼ਿਆਦਾ ਲੱਗ ਰਿਹਾ ਹੈ ਕਿਉਂਕਿ ਸੇਕ ਹੌਲੀ ਹੌਲੀ ਸੇਕ ਹੌਲੀ ਲੱਗਦਾ ਪਿਆ ਹੈ, ਨਹੀਂ ਤਾਂ ਇਸ ਤੋਂ ਵੀ ਅੱਧੇ ਟਾਈਮ ਦੇ ਵਿੱਚ ਅਚਾਰ ਜਿਹੜਾ ਇਹ ਤਿਆਰ ਹੋ ਸਕਦਾ। ਬਿਕੋਜ਼ ਵੀ ਰੀਸੈਂਟਲੀ ਐਡ ਕੈਰਟਸ ਐਡ ਕੀਤੀਆਂ, ਉਹਦੇ ਨਾਲ ਮਿਸ਼ਰਣ ਥੋੜ੍ਹਾ ਠੰਡਾ ਹੋ ਗਿਆ, ਥੋੜ੍ਹੀ ਅੱਗ ਚੱਲੂਗੀ ਅਤੇ ਗਰਮ ਹੋ ਜਾਣਾ ਹੈ ਅਤੇ ਇਟਸ ਆਲਰੇਡੀ ਗੈਟਿੰਗ ਅਪ ਹੇਅਰ। ਗਾਜਰਾਂ ਦੇ ਵਿੱਚ ਸਾਰੇ ਮਸਾਲੇ ਜਦੋਂ ਰਚ ਜਾਂਦੇ ਆ ਤਾਂ ਤੇਲ ਇੰਨਾ ਸਵਾਦ ਇਹ ਅਚਾਰ ਬਣਦਾ ਨਾ ਬਿਨਾਂ ਤੇਲ ਤੋਂ ਹੀ। ਨਹੀਂ ਤਾਂ ਮੋਸਟਲੀ ਇਹ ਗੱਲ ਕਰੀ ਜਾਂਦੀ ਹੈ ਕਿ ਅਚਾਰ ਦੇ ਵਿੱਚ ਜੇ ਖੁੱਲ੍ਹੇ ਦਿਲ ਨਾਲ ਤੇਲ ਨਾ ਪਾਇਆ ਹੋਵੇ ਤਾਂ ਅਚਾਰ ਦਾ ਸਵਾਦ ਨਹੀਂ ਆਉਂਦਾ ਹੈਗਾ, ਪਰ ਇਹ ਇੱਦਾਂ ਦੀ ਰੈਸਪੀ ਹੈ ਇਹਦੇ 'ਚ ਬਿਨਾਂ ਤੇਲ ਤੋਂ ਤੇਲ ਹੈਗਾ ਆ ਪਰ 2 ਟੇਬਲ ਸਪੂਨ ਜਿਹੜੇ ਬਹੁਤ ਘੱਟ ਹੁੰਦਾ। ਆਲਮੋਸਟ ਤੁਸੀਂ ਕਹਿ ਸਕਦੇ ਕਿ ਬਿਨਾਂ ਤੇਲ ਤੋਂ ਅਚਾਰ ਬਣਿਆ ਪਰ ਫਿਰ ਵੀ ਇੰਨਾ ਸਵਾਦ ਆ ਕਿ ਇਹ ਬੀਟ ਕਰਦਾ ਤੇਲ ਵਾਲੇ ਅਚਾਰ ਨੂੰ। ਅਚਾਰ ਆਪਣਾ ਆਲਮੋਸਟ ਬਣ ਗਿਆ, ਗਾਜਰਾਂ ਪੱਕ ਰਹੀਆਂ ਮਸਾਲਿਆਂ ਦੇ ਵਿੱਚ। ਗਾਜਰਾਂ ਦੇਖੋ ਕਿੰਨੀਆਂ ਸੌਫਟ ਹੁੰਦੀਆਂ ਜਾ ਰਹੀਆਂ ਆ, ਮਸਾਲੇ ਦੇ ਵਿੱਚ ਗਾਜਰਾਂ ਪੱਕਦੀਆਂ ਪਈਆਂ ਆ, ਮਸਾਲਾ ਰਚਦਾ ਪਿਆ ਗਾਜਰਾਂ ਦੇ ਵਿੱਚ, ਇਹਨਾਂ ਦੇ ਵਿੱਚ ਜਿੱਦਾਂ ਹੀ ਮਸਾਲਾ ਪੂਰਾ ਰਚ ਗਿਆ ਟੇਸਟ ਅਚਾਰ ਦੇ ਵਿੱਚ ਇੱਕਦਮ ਜਿਹੜਾ ਆ ਉਹ ਸੂਕ ਹੋ ਜਾਂਦਾ ਹੈ। ਦੇ ਆਰ ਗੈਟਿੰਗ ਸੌਫਟ। ਬਸ ਥੋੜ੍ਹਾ ਆਪਾਂ ਇਹਨਾਂ ਨੂੰ ਜਿਹੜਾ ਸਪਾਈਸ ਆ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਸੁਕਾਉਣਾ ਆ ਕਿਉਂਕਿ ਸੀਕ ਬਹੁਤ ਘੱਟ ਲੱਗ ਰਿਹਾ, ਹਵਾ ਆ ਰਹੀ ਹੈ ਬਾਹਰ ਅਤੇ ਇਸ ਕਰਕੇ ਸੀਕ ਹੌਲੀ ਹੌਲੀ ਲੱਗਦਾ ਪਿਆ। ਇਫ ਯੂ ਆਰ ਕੁਕਿੰਗ ਇਨਸਾਈਡ ਇਟ ਟੇਕਸ ਲੈਸ ਟਾਈਮ ਬਿਕੋਜ਼ ਅੰਦਰ ਜਿਹੜਾ ਹੈ ਸੇਕ ਵਧਮਾ ਪੈ ਜਾਂਦਾ ਆ, ਪਰ ਇੱਥੇ ਹਵਾ ਦੀ ਵਜ੍ਹਾ ਕਰਕੇ ਜਿਹੜਾ ਆ ਸੇਕ ਘੱਟ ਲੱਗ ਰਿਹਾ, ਇਸ ਕਰਕੇ ਥੋੜ੍ਹਾ ਆਮ ਤੋਂ ਜ਼ਿਆਦਾ ਟਾਈਮ ਲੱਗ ਰਿਹਾ। ਥੋੜ੍ਹੀ ਜਿਹੀ ਅਸੀਂ ਥੱਲੇ ਜਿਹੜੀ ਆ ਅੱਗ ਵਧਾ ਲਈ ਆ, ਪਰ ਅੱਗੇ ਹਵਾ ਘੱਟ ਸੀ, ਹੁਣ ਹਵਾ ਅੱਗੇ ਨੂੰ ਵੀ ਜ਼ਿਆਦਾ ਵੱਧ ਗਈ ਆ, ਪਰ ਹੋਪਫੁਲੀ ਥੋੜ੍ਹੇ ਜਿਹੇ ਹੋਰ ਮਿੰਟਾਂ ਤੱਕ ਸਾਡਾ ਤਿਆਰ ਅਚਾਰ ਜਿਹੜਾ ਤਿਆਰ ਹੋ ਕੇ ਸਾਹਮਣੇ ਆ ਜਾਊਗਾ ਅਤੇ ਅਸੀਂ ਟੇਸਟ ਕਰਾਂਗੇ। ਵੀ ਆਰ ਵੇਟਿੰਗ। ਕੁਇਕ ਬਣਾਓ ਅਤੇ ਕੁਇਕ ਖਾਓ। ਅਸੀਂ ਜਿਹੜਾ ਇਹ ਗਾਜਰਾਂ ਦਾ ਜਾਂ ਗੋਭੀ ਦਾ ਅਚਾਰ ਹੈ ਸਪੈਸ਼ਲੀ ਗਾਜਰਾਂ ਦਾ, ਇਹ ਅਸੀਂ ਘਰ 'ਚ ਬਣਾਉਂਦੇ ਹੀ ਰਹੀਦਾ ਆ। ਅਸੀਂ 1-2 ਕਿਲੋ ਗਾਜਰਾਂ ਦਾ ਬਣਾਈਦਾ ਆ, ਉਹਨੂੰ ਫਟਾਫਟ ਖਤਮ ਕਰ ਦਈਦਾ, ਸਬਜ਼ੀ ਵਾਂਗੂ ਖਾਂਦੇ ਸਾਡੀ ਫੈਮਲੀ, ਅਤੇ ਉਹ ਤੋਂ ਬਾਅਦ ਫੇਰ ਬਣਾ ਲਈਦਾ ਆ, ਫੇਰ ਖਤਮ ਕਰ ਲਈਦਾ, ਥੋੜ੍ਹਾ ਬਣਾਈਦਾ ਆ, ਵੱਡੀ ਮਾਤਰਾ 'ਚ ਬਣਾ ਕੇ ਸੇਵ ਨਹੀਂ ਕਰੀਦਾ। ਅਤੇ ਤਾਜ਼ਾ ਜਿਹਨੂੰ ਕਹਿੰਦੇ ਨਾ ਤਾਜ਼ਾ ਬਣਾਓ ਅਤੇ
गरम गरम परौंठिया के नाल उत्ते मक्खन रख के दही पा के तो मूँह च पानी आ जाता गल करते ही मूँह च पानी आता तो खा के नज़ारे बज जाते सो आई कैंट वेट हूँ तो मैं नहीं राइट नाउ मैं परौंठा नहीं खाऊंगी पर मॉर्निंग दे वेच ते आई वुड लव टू मेक गरम गरम आलू का परौंठा या उद्दा भी परौंठा बना के उत्ते अचार रख के मक्खन रख के सवेर नूं तो परौंठिया ना अचार चलूगा हवा जो पैंदी है कड़ाई बिल्कुल ठंडी हो जाती है या इट्स रियली गेटिंग विंडी हौली हौली जिदा कि तुम देख रहे हैं जोड़ा मिश्रण है वह गाजर समा रहा है तो लिक्विड जोड़ा घटता जा रहा जो एकदम सोख लिया गाजर ने पूरा लिक्विड तो समझ लो ता जोड़ा अचार है वह बन के तैयार है तो तुम बस रेडी हो जाओ प्लेट च सर्व करने वास्ते अगे ना होर सॉफ्ट हो गई गाजर थोड़ा टाइम हो हवा बहुत ज्यादा तेज है ना उसकी वजह करके ओदा तो छेती हो जाना ही क्योंकि बाहर बहुत ज्यादा हवा चलती पी है ना वो सेक जरा पीता नहीं गा तो यूजली वैसे तो वो बस 10 मिनट लगते हैं चार बनने फिर कोई टाइम हवा का करके लग रहा क्योंकि सेक नहीं प्रॉपर पै रहा बट वेदर बहुत नाइस है बाहर कुकिंग करने का मज़ा बहुत आ रहा है वो मज़ा बाहर कुकिंग करने का आता वो अंदर किचन नहीं आता खुले आले दुआले जो ताड़े आले दुआले सोहने सोहने दरख्त होन पंछी होन खास करके साडे बैकयार्ड दे विच ते असी बन्नी लियांदे होए आ तीन वह भी बड़े आले दुआले छाला मारदे ओके साडा अचार बन के तैयार है आई थिंक आई शुड चेक या
अचार तैयार है। बिल्कुल देखने भी रंग भी काफ़ी सोहना आया है, गाजरा लाल हो गई हैं बिल्कुल, तो देखने भी इन्ना सोहना लग रहा है, तो स्मैल तो सानू पता है, स्वाद तो है ही है। लियाओ मैनू पाओ तो मैं टेस्ट कर दी हाँ, बिकॉज आई वॉज वेटिंग फ्रॉम सच ए लोंग टाइम। थोड़ा होर पा दो, मैं तो इन्ने ना मेरा बनना कुछ नहीं गा एक होर पा दो वाह एक बार सारा खा जाना बाकी फैमिली नहीं खाना। आई थिंक यू गाइज कैन सी दैट द कलर लुक्स रियली गुड एंड स्मैल मैं तुहानू पहला भी दस चुकी हाँ भी बहुत ही वधिया स्मैल आ रही है, जिदा कि मम्मी ने पहले कहा ही जिहड़ी चीज़ देखण नू नहीं वधिया लगती उहदा खाण नू नहीं दिल करदा, ते देखण नू ते इन्नी वधिया लग रही है। हुण मैं खा के दसदी हाँ, वाह जिन्नी देखण नू वधिया लग रही है उह तों हजार गुणा खाण नू ज़्यादा वधिया है। वाह आई लव इट। आई थिंक टमोरो असी बनावांगे सवेर नू उठ के परौंठे, ते परौंठिया दे नाल असी सर्व करांगे गाजर दा अचार, ते नाल रखांगे मक्खन दी टिक्की। आ लो तुसी भी खाओ ते मैं भी खाने हां। इट्स वेरी गुड एंड होपफुली यू गाइज लाइक अवर वीडियो एंड यू कैन राइट डाउन इन द कमेंट्स हाउ यू लाइक अवर रेसिपी एंड प्लीज ट्राई एट योर होम एंड वी विल गैट बैक टू यू, वी विल बी बैक विद एन अदर रेसिपी। असी गोभी दे अचार की रेसिपी नाल दोबारा मिलांगे, तब तक ली बाय बाय।